ਵੀਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਆ ਤੁਹਾਡਾ ਮੇਰੀ ਇੱਕ ਹੋਰ ਵੀਡੀਓ 'ਚ। ਆਓ ਦੇਖੋ ਅੱਗੇ ਤੇ ਕਿਵੇਂ ਲੱਗੀ, ਨਾਲੇ ਦੱਸਿਓ ਅਮਰਿੰਦਰ ਬਾਈ ਵਾਲੀ ਜਿਹੜੀ ਉਹ ਛਬੀਲ ਵਾਲੀ ਗੰਨੇ ਤੇ ਰਸ ਦੀ ਛਬੀਲ ਅਮਰਿੰਦਰ ਬਾਈ ਹੋਣਾ ਨੇ ਆਪਣੇ ਪਿੰਡ ਵਰਮਾਲੀਪੁਰ ਲਾਈ ਸੀ, ਉਹ ਕਿਵੇਂ ਲੱਗੀ ਜਰੂਰ ਫੀਡਬੈਕ ਦਿਓ। ਤੇ ਵੀਡੀਓ ਵੀਰੇ ਪੂਰੀ ਦੇਖਿਆ ਕਰੋ ਯਾਰ ਪਲੀਜ਼, ਤੇ ਲਾਈਕ ਸ਼ੇਅਰ ਸਬਸਕ੍ਰਾਈਬ ਉਹ ਜ਼ਰੂਰੀ ਹੋਈ ਆ, ਤੁਹਾਨੂੰ ਪਤਾ ਹੀ ਆ ਭਰਾ ਦਾ ਪਿਆਰ ਆ ਯਾਰ, ਕਰ ਲਿਆ ਕਰੋ। ਆ ਜਾਓ ਫਿਰ ਅੱਗੇ ਵੀਡੀਓ ਦੇਖੀਏ। ਹਾਂ ਬਾਈ ਅੱਜ ਗਏ ਸੀ ਅਸੀਂ ਡੇਲੋਂ, ਪੰਮੇ ਦਾ ਕੋਈ ਕੰਮ ਆ ਤੇ ਉੱਥੇ ਜਾ ਕੇ ਅਸੀਂ ਪੂਰਾ ਪੰਮੇ ਦਾ ਕੰਮ ਕਰਕੇ ਆਉਂਦੇ ਹੋਏ ਤੁਹਾਨੂੰ ਰਾਹ ਰੂ ਦਿਖਾਉਂਦੇ ਹੁਣ ਆ ਗਏ ਅਸੀਂ ਇੱਥੇ ਪੰਮੇ ਦੀ ਮੋਟਰ ਤੇ ਪੰਮਾ ਲਾਉਣ ਗਿਆ ਆਪਦੀ ਪਨੀਰੀ ਨੂੰ ਪਾਣੀ ਨੱਕਾ, ਤੇ ਮੈਂ ਕਿਹਾ ਬਾਈਆਂ ਨਾਲ ਗੱਲਾਂ ਕਰ ਲਈਏ ਵਿੱਚ ਦੀ। ਬਾਈ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਯਾਰ ਚੈਨਲ। ਤੇ ਆਹ ਦੇਖੋ ਮੋਟਰ ਚੱਲਦੀ ਅੱਗੇ, ਤੇ ਘੰਟੀ ਦੱਬ ਲਿਆ ਕਰੋ ਤੇ ਮੇਰੀਆਂ ਆਉਣ ਵਾਲੀਆਂ ਵੀਡੀਓ ਵਧੀਆ ਹੋਰ ਵੀ ਆਉਣਗੀਆਂ ਬਾਈ, ਦੇਖੀ ਚੱਲਿਓ। ਹੁਣ ਆਹ ਮੋਟਰ ਚੱਲਦੀ ਆ, ਆਹ ਮੋਟਰ ਚੱਲਦੀ ਆ ਬਾਈ ਦੇਖੋ। ਆ ਰਹੀ ਪਨੀਰੀ ਲਾਈ ਹੋਈ, ਹੁਣ ਇਹਦਾ ਝੋਨਾ ਲੱਗੂ ਬਾਅਦ ਚੋਂ, ਪੰਮਾ ਨੱਕਾ ਲਾਉਂਦਾ। ਆ ਦੇਖੋ ਪੰਮੇ ਦਾ ਜਾਂਦਾ ਪਾਣੀ ਖਾਲ ਚ ਪਨੀਰੀ ਨੂੰ, ਉਹ ਲਾਉਂਦਾ ਪੰਮਾ ਪਾਣੀ ਨੱਕੇ ਨੂੰ। ਤੇ ਆਹ ਲਾਤਾ ਪਾਣੀ ਪੰਮੇ ਨੇ, ਖੋਲਤਾ ਪਨੀਰੀ ਚ ਨੂੰ, ਉਧਰ ਨੂੰ ਵੀ ਜਾਈ ਜਾਂਦਾ। ਉਹ ਰੌਣੀ ਹੁੰਦੀ ਆ, ਉਹਨੂੰ ਰੌਣੀ ਕਹਿੰਦੇ ਆ। ਤਾਂ ਪਨੀਰੀ ਚ ਨੂੰ ਵੀ ਖੋਲਦਾ, ਤਾਂ ਅੱਧੀ ਭਰ ਵੀ ਗਈ। ਹੋਰ ਪੰਮਾ ਜੀ ਦੋ ਕੋਈ ਆਪਣੀ ਰਹੇ, ਕੱਲੀ WhatsApp ਸਟੋਰੀਆਂ ਹੀ ਪਾਈ ਜਾਂਦੇ ਹੋ, ਜਾਂ ਤਾਂ ਫਿਰ ਆਪਦਾ ਨੰਬਰ ਵੀ ਦਿਓ WhatsApp ਦਾ। ਆਪਾਂ ਕੀ ਰਹਿ ਦੇਣੀ। ਵੱਟ ਚਾੜਦੇ ਫੋਨ ਤੇ ਗੱਲਾਂ ਕਰਦਾ, ਦੇਖੋ ਬਾਈ ਨਿਹਰਾ ਪੰਮੇ ਦਾ ਫੋਨ ਤੇ ਗੱਲਾਂ ਕਰੀ ਜਾਂਦਾ, ਨਾਲੇ ਮੱਛਾਂ ਨੂੰ ਵੱਟ ਚਾੜੀ ਜਾਂਦਾ। ਹੈਲੋ, ਹਾਂ ਮੈਂ ਕਢਾ ਲਈ। ਹਾਂ ਕੀ ਨਿਕਲ ਹੋ ਜਾਇਆ। ਆਹ ਦੇਖੋ ਬਾਈ ਪੰਮੇ ਦੀ ਜ਼ਮੀਨ, ਪੰਮਾ ਆਪ ਹੀ ਬਣਾਉਂਦਾ ਸੀ। ਆ ਢਾਬੇ ਕੋਲ ਕਿਹੜੀ ਆ ਜ਼ਮੀਨ ਪੰਮੇ? ਆ ਜੀ ਤੇ ਅੱਗ ਲੱਗੀ ਹੋਈ ਆ, ਇਹ ਪੰਮੇ ਦੀ ਜ਼ਮੀਨ ਆ। ਇਹਦੇ ਤੇ ਵੀ ਕੋਈ ਕਾਰਡ ਦਿਖਾਉਣੇ ਆ ਇੱਥੇ। ਕਿੱਥੇ ਤੱਕ? ਆਹ ਜਿਹੜੀ ਆਹ ਦੁਕਾਨਾਂ ਨਹੀਂ, ਉਹ ਮਗਰਲਾ ਚੌਰਸ ਤੱਕ, ਉਹ ਮਗਰਲਾ ਚੌਰਸ ਤੱਕ ਸਾਰਾ ਹੀ ਆ। ਆਪਾਂ ਖਰੀਦ ਲੈਂਦੇ ਆ ਪੰਮੇ ਦੀ ਜ਼ਮੀਨ। ਆਹ ਬੰਖਾ ਤੋਂ ਸ਼ੁਰੂ ਹੁੰਦੀ। ਆਹ ਆਉਂਦਾ ਹਾਈਵੇ ਜਿਹੜਾ ਉਹ ਮਲੇਰਕੋਟਲੇ ਵਾਲਾ ਸੰਗਰੂਰ ਵਾਲਾ ਹਾਈਵੇ, ਸੰਗਰੂਰ ਤੋਂ ਲੁਧਿਆਣੇ ਵਾਲੇ ਹਾਈਵੇ ਦੇ ਉੱਤੇ ਆ। ਲੁਧਿਆਣੇ ਦੇ ਜਮਾ ਕੋਲੇ ਆ ਕੇ ਜਾਵਲਾ ਵੈਸ਼ਨੂੰ ਢਾਬੇ ਦੇ ਨਾਲ। ਇਹ ਬਾਈ ਪੰਮੇ ਦੀ ਜ਼ਮੀਨ ਆ, ਕਦੇ ਇੱਧਰ ਨੂੰ ਆਉਂ। ਸਾਂਭ ਰੱਖ ਸੁਰ ਮੈਨੂੰ ਠੱਗ ਬਣ ਜੂ, ਨੀ ਮੁੰਡਾ ਤੇਰੀ ਮੁੰਦਰੀ ਦਾ ਨੱਕ ਬਣ ਜੂ। ਆ ਵੀ ਇਹਦੇ ਚ ਹੀ ਆ ਕਿ ਅੱਡਾ? ਇਹ ਅੱਡਾ ਖਾਲ ਤੋਂ ਇੱਧਰ
ਨਹੀਂ ਉਹ ਆ ਹੋ ਰਿਹਾ ਬੰਨਾ ਹੈ ਨਾ, ਉਹ ਬੰਨਾ ਬਾਈ, ਉਹ ਵਾਲਾ ਆ ਜਿਹੜਾ ਚਿੱਟਾ ਚਿੱਟਾ ਜਿਹਾ ਦਿੰਦਾ ਬਸ। ਆਪ ਰੱਖ ਸੁਰ ਮੈਨੂੰ ਠੱਗ ਬਣ ਜੂ ਨੀ ਮੁੰਡਾ ਤੇਰੀ ਮੁੰਦਰੀ ਦਾ ਨੱਕ ਬਣ ਜੂ ਕੱਲਾ ਕੱਲਾ ਮੁੰਡਾ ਡਾਇਮੰਡ ਵਰਗਾ ਉਹ ਕੱਲਾ ਕੱਲਾ ਮੁੰਡਾ ਡਾਇਮੰਡ ਵਰਗਾ ਤੂੰ ਸਿੱਧਾ ਉਹਦੇ ਦਿਲ ਵਿੱਚ ਕੋਕਾ ਜੜ ਗਈ। ਸੰਗਰੂਰ ਵਾਲੇ ਹਾਈਵੇ ਤੇ ਜਮਾ ਉੱਤੇ ਬਾਈ ਆ ਹਾਈਵੇ ਤੇ ਇਹ ਮੋਟੋ ਵਲੌਗ ਸਾਡਾ ਪੰਜਾਬ ਆ ਬਈ, ਰੰਗਲਾ ਪੰਜਾਬ। ਉਹ ਰੰਗਲੇ ਪੰਜਾਬ ਦੀ ਸਿਫਤ ਸੁਣਾਵਾਂ ਬਈ, ਇੱਥੇ ਰੱਬ ਵਰਗੀਆਂ ਸਿੱਧੀ ਗੱਲ ਹੈ। ਢੇਲੋਂ ਨੂੰ ਮੁੜ ਕੇ ਅਸੀਂ ਢੇਲੋਂ ਨੂੰ ਆਈ ਕੇ ਭਾਈ ਆ ਗਿਆ ਸਾਡੇ ਪਿੰਡ ਵਾਲਾ ਕਿਲਾ ਰੈਪਰ ਵਾਲਾ ਰੋਡ। ਉਹ ਦੇਖੋ ਖਾਲਸਾ ਆਉਂਦੀ ਮਿੱਠੂ ਉਹਨਾਂ ਵਾਲੀ, ਆ ਖਾਲਸਾ ਬਸ ਸਾਡੇ ਪਿੰਡੋਂ ਆਈ। ਆ ਉਦਣ ਤੂਫਾਨ ਆਇਆ ਸੀ, ਕਹਿੰਦਾ ਦਰਖਤ ਟੇਢੇ ਕਰ ਗਿਆ ਬਾਈ, ਕਹਿੰਦਾ ਪਾੜ ਪਾੜ ਕੇ ਸਫੈਦੇ ਵਿਚਾਲੋਂ ਸਿੱਟ ਗਿਆ। ਤੂਫਾਨ ਬੜਾ ਭੈੜਾ ਸੀ। ਆ ਵੀ ਆਪਦੀ ਜ਼ਿੰਦਗੀ ਦਾ ਆਨੰਦ ਮਾਣਦੇ ਆ ਚੱਲੇ ਆ ਬਾਈ ਆਪਾਂ ਪਿੰਡ ਨੂੰ, ਹੁਣ ਪਿੰਡ ਨੂੰ ਵਾਪਸ ਚੱਲੇ ਆ ਯਾਰ ਹੁਣੀ। ਇੱਕ ਪੰਜਾਬੀ ਬੰਦਾ ਵੀ ਤੁਹਾਨੂੰ ਸ਼ਹਿਰੀਆਂ ਵਾਂਗੂ ਦੇਸੀ ਬੰਦਾ ਵੀ ਕਰਕੇ ਦੇ ਸਕਦਾ ਕੁਝ ਚੀਜ਼। ਦੇਖੋ ਕੱਲਾ ਪੰਮਾ ਫੋਕਸ ਚ ਬਾਈ, ਖੂਨ ਸਿਰਾ ਲਾਈ ਜਾਂਦਾ ਅੱਜ ਦਾ। ਆਹ ਸੱਤ ਆ ਬਾਈ ਗਿਰੇ ਪਰ ਪਿੰਡ ਨੇ ਪੰਜਾਬ ਦੇ ਪਿੰਡ ਲੇਡੀਜ਼ ਆਫ ਪੰਜਾਬ। ਕਰਤਾ ਤਰਸ ਗੱਭਰੂ ਦੇ ਦਿਲ ਤੇ ਨੀ ਤੇਰੇ ਵਾਂਗੂ ਉਹਨੂੰ ਵੀ ਜਵਾਨੀ ਚੜ ਗਈ। ਕਰਤਾ ਤਰਸ ਗੱਭਰੂ ਦੇ ਦਿਲ ਤੇ ਨੀ ਤੇਰੇ ਵਾਂਗੂ ਉਹਨੂੰ ਵੀ ਜਵਾਨੀ ਚੜ ਗਈ। ਸਫੈਦੇ ਤੋੜ ਤੋੜ ਸਿੱਟੇ ਪਿਆ ਤੂਫਾਨ ਨੇ, ਜਿਹੜਾ ਉਦੋਂ ਤੂਫਾਨ ਆਇਆ ਸੀ। ਦੇਖੋ 80 ਪਿੰਡ ਆ, 80 ਕਲਾਂ। ਇਹ ਆ ਇੱਥੇ ਰਹਿੰਦਾ ਬਾਬਾ ਜੁਗਨੀ। ਕਰਦੀ ਜਵਾਨੀ ਦੇ ਹੁੰਦੇ ਨਜ਼ਾਰੇ ਨੀ, ਹਾਣੀਆਂ ਨੂੰ ਹਾਲ ਹੁੰਦੇ ਬਹੁਤ ਪਿਆਰੇ ਨੀ। ਕਰਦੀ ਦੇਖੋ 79 ਵਾਲੀ ਨਹਿਰ ਜਵਾਨੀ ਦੇ ਹੁੰਦੇ ਨਜ਼ਾਰੇ ਨੀ, ਹਾਣੀਆਂ ਨੂੰ ਹਾਲ ਹੁੰਦੇ ਬਹੁਤ ਪਿਆਰੇ ਨੀ। ਦਿਲ ਵਾਲਾ ਭੇਦ ਤੂੰ ਕਦੇ ਨਾ ਦੱਸਿਆ, ਮੁੰਡੇ ਨੂੰ ਤੂੰ ਉਂਝ ਨੋਟਿਸ 'ਚ ਰੱਖਿਆ। ਹਾਂਜੀ ਵੀਰੇ, ਆ ਦੇਖੋ ਉਦਣ ਜਿਹੜਾ ਤੂਫਾਨ ਆਇਆ ਸੀ, ਤੂਫਾਨ ਵਾਲਾ ਆਪਣਾ ਐਪੀਸੋਡ ਕਿਵੇਂ ਸਫੈਦੇ ਮੂਧੇ ਮਾਰਤੇ। ਮੂਧੇ ਆਓ ਦੇਖੋ, ਆ ਦੇਖੋ ਸਫੈਦਾ ਕਿਵੇਂ ਮਾਰਿਆ ਪਿਆ ਮੂਧਾ। ਹੋ ਰਿਹਾ ਤਾਰਾਂ ਤੇ ਟੰਗਿਆ ਪਿਆ। ਆ ਬਿਜਲੀ ਦੀਆਂ ਤਾਰਾਂ ਜਾਂਦੀਆਂ, ਤਾਰਾਂ ਦੇਣੀਆਂ ਨਹੀਂ ਆ ਜਾਂਦੀਆਂ ਦਿਖੀਆਂ। ਦੇਖੋ ਤੂਫਾਨ ਸਿੰਘ ਨੇ ਕੀ ਕੁਛ ਕੀਤਾ। ਇਹ ਆਸੀ ਤੋਂ ਜੋਤਾਂ ਨੂੰ ਰੋੜੋ ਨਹਿਰ ਜਾਂਦੀ ਆ। ਲਿਖ ਗੱਭਰੂ ਦਾ ਦਿਲ ਪੜ ਲੈ ਸੋਹਣੀਏ
ਵੇ ਤੂੰ ਕਿੰਨੀਆਂ ਕਿਤਾਬਾਂ ਪੜ ਗਈ ਕਰਤਾ ਤਰਸ ਗੱਭਰੂ ਦੇ ਦਿਲ ਤੇ ਨੀ ਤੇਰੇ ਵਾਂਗੂ ਉਹਨੂੰ ਵੀ ਜਵਾਨੀ ਚੜ ਗਈ ਕਰਤਾ ਤਰਸ ਗੱਭਰੂ ਦੇ ਦਿਲ ਤੇ ਨੀ ਤੇਰੇ ਵਾਂਗੂ ਉਹਨੂੰ ਵੀ ਜਵਾਨੀ ਚੜ ਗਈ ਹੋ ਗਿਆ ਬੈਂਡ ਜੋਧਾ ਜ਼ਰੂਰ ਫੁੱਟ ਪੱਟੇ ਵਾਲਾ ਸ਼ਾਹੀ ਪਾ ਕੇ ਰੱਖਦੀ ਮੁੰਡਿਆਂ ਤੋਂ ਅੱਖ ਵੀ ਬਚਾ ਕੇ ਰੱਖਦੀ ਫੁੱਟ ਪੱਟੇ ਵਾਲਾ ਸ਼ਾਹੀ ਪਾ ਕੇ ਰੱਖਦੀ ਮੁੰਡਿਆਂ ਤੋਂ ਅੱਖ ਵੀ ਬਚਾ ਕੇ ਰੱਖਦੀ ਆ ਗਿਆ ਬਾਈ ਜੋਧਾ ਆ ਗਏ ਜੋਧਾ ਕਿ ਤੇਰੀ ਸਿਫਤ ਸਵੀਟ ਵਾਲੀ ਤੂੰ ਲੱਗਦੀ ਏ ਮੈਨੂੰ ਵੱਡੇ ਦਿਲ ਵਾਲੀ ਤੂੰ ਉਸ ਦਿਲ ਵਿੱਚ ਜਗ੍ਹਾ ਦੇ ਦੇ ਥੋੜੀ ਜਿਹੀ ਮੇਰੇ ਦਿਲ ਵਿੱਚ ਤੂੰ ਕਦੋਂ ਦੀ ਵਸ ਗਈ ਕਰਤਾ ਤਰਸ ਗੱਭਰੂ ਦੇ ਦਿਲ ਤੇ ਨੀ ਤੇਰੇ ਵਾਂਗੂ ਉਹਨੂੰ ਵੀ ਜਵਾਨੀ ਚੜ ਗਈ ਕਰਤਾ ਤਰਸ ਗੱਭਰੂ ਦੇ ਦਿਲ ਤੇ ਨੀ ਤੇਰੇ ਵਾਂਗੂ ਉਹਨੂੰ ਵੀ ਜਵਾਨੀ ਚੜ ਗਈ ਆ ਗਿਆ ਪਿੰਡ ਮਨਸੂਰਾ ਦਿਲ ਵਾਲੀ ਗੱਲ ਆ ਸਾਡੇ ਪਿੰਡ ਦੀ ਸੜਕ ਆ ਗਈ ਬਾਈ ਦੇਖੋ ਕਿਆ ਖੂਬਸੂਰਤੀ ਆ ਮੇਰੇ ਪਿੰਡ ਦੀ ਸੜਕ ਦੀ ਸਾਈ ਬੁੱਲਾ ਤੇ ਤਿਤਲੀਏ ਰਾਜ ਕਰੇਗੀ ਨੀ ਫੁੱਲਾਂ ਤੇ ਦਿਲ ਵਾਲੀ ਗੱਲ ਮਸਾਈ ਬੁੱਲਾ ਤੇ ਤੂੰ ਤਿਤਲੀਏ ਰਾਜ ਕਰੇਗੀ ਨੀ ਆ ਗਿਆ ਫੁੱਲਾਂ ਪਿੰਡ ਤੇ ਸਾਡਾ। ਕੀ ਤੇਰੇ ਦਿਲ ਤੇ ਡਿਫਾਈਨ ਕਰ ਦੇ ਨੀ ਪੱਕੀ ਮੋਰ ਲਾ ਦੇ ਕਾਤਾ ਸਾਈਨ ਕਰ ਦੇ ਸਾਰੀ ਜ਼ਿੰਦਗੀ ਨੀ ਨਵੀਂ ਵੇਟ ਕਰੂਗਾ ਫਿਰੋਜ਼ਪੁਰ ਵਾਲਾ ਤੂੰ ਗੁਲਾਮ ਕਰ ਗਈ ਕਰਤਾ ਤਰਸ ਗੱਭਰੂ ਦੇ ਦਿਲ ਤੇ ਨੀ ਤੇਰੇ ਵਾਂਗੂ ਉਹਨੂੰ ਵੀ ਜਵਾਨੀ ਚੜ ਗਈ ਕਰਤਾ ਤਰਸ ਗੱਭਰੂ ਦੇ ਦਿਲ ਤੇ ਨੀ ਤੇਰੇ ਵਾਂਗੂ ਉਹਨੂੰ ਵੀ ਜਵਾਨੀ ਚੜ ਗਈ ਸਾਂਭ ਰੱਖ ਸੁਰ ਮੈਨੂੰ ਠੱਗ ਬਣ ਜੂ ਨੀ ਮੁੰਡਾ ਤੇਰੀ ਮੁੰਦਰੀ ਦਾ ਨੱਕ ਬਣ ਜੂ ਸਾਂਭ ਰੱਖ ਸੁਰ ਮੈਨੂੰ ਠੱਗ ਬਣ ਜੂ ਨੀ ਮੁੰਡਾ ਤੇਰੀ ਮੁੰਦਰੀ ਦਾ ਵਾ ਮਾੜਾ ਜਿਹਾ ਦੇਖੋ ਪੰਮੇ ਦਾ ਨਵਾਂ ਹੇਅਰ ਸਟਾਈਲ ਬਾਈ ਬਣ ਕੇ ਪੰਮੇ ਦਿਖਾਈ ਦਾ ਸੀ ਇੱਕ ਵਾਰੀ ਟੋਪੀ ਬਣ ਜਾਣੀ ਟੋਪੀ ਬਣ ਜਾਣੀ ਇੱਕ ਵਾਰੀ ਨਾ ਇਹਨੂੰ ਬੰਦ ਕਰ ਦੇ ਕੰਮ ਨਹੀਂ ਇਹ ਤੇ ਦਿਖਾਉਣੀ ਆ ਵਲੌਗ ਚ ਪੰਮੇ ਦੀ ਗੰਜ ਦੇਖੇ ਬਾਈ ਬੰਦ ਕਰ ਦੇ ਆ ਦੇਖੋ ਦੀਦੀ ਆਈ ਨੇ ਇੰਨੇ ਕੁ ਵਾਰ ਰਹਿ ਗਏ ਸਾਰੇ ਸਿਰ ਤੇ ਕਿਆ ਕਟਿੰਗ ਕਰਾਈ ਆ ਬਾਈ ਕਟਿੰਗ ਦਿਖਾ ਸਕਦੇ ਆ ਉਹਦੀ ਕਟਿੰਗ ਸੁਪਰ ਮੈਂ ਕਟਿੰਗ ਦਿਖਾਈ ਤਾਂ ਸਹੀ ਮਾੜੀ ਜਿਹੀ ਬਾਈ ਨਹੀਂ ਬਸ ਮਾੜੀ ਜੀ ਐਂ ਲਾ ਕੇ ਜਦ ਹੀ ਲੈ ਲਾ ਐਂ ਲਾ ਕੇ ਜਦ ਹੀ ਲੈ ਲਾ ਨੱਕ ਬਣ ਜੂ ਕੱਲਾ ਕੱਲਾ ਮੁੰਡਾ ਡਾਇਮੰਡ ਵਰਗਾ ਉਹ ਕੱਲਾ ਕੱਲਾ ਮੁੰਡਾ ਡਾਇਮੰਡ ਵਰਗਾ ਤੂੰ ਸਿੱਧਾ ਉਹਦੇ ਦਿਲ ਵਿੱਚ ਕੋਕਾ ਜੜ ਗਈ ਕਰਤਾ ਤਰਸ ਗੱਭਰੂ ਦੇ ਦਿਲ ਤੇ ਨੀ ਤੇਰੇ ਵਾਂਗੂ ਉਹਨੂੰ ਵੀ ਜਵਾਨੀ ਚੜ ਗਈ ਕਰਤਾ ਤਰਸ ਗੱਭਰੂ ਦੇ ਦਿਲ ਤੇ ਨੀ ਤੇਰੇ ਵਾਂਗੂ ਉਹਨੂੰ ਵੀ ਜਵਾਨੀ ਚੜ ਇਹ ਸੀ ਗਈ ਮੇਰੀ ਅੱਜ ਦੀ ਵੀਡੀਓ ਉਮੀਦ ਆ ਤੁਹਾਨੂੰ ਪਸੰਦ ਆਈ ਹੋਊ ਜੇ ਪਸੰਦ ਆਈ ਆ ਤਾਂ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੇ ਯਾਰਾਂ ਦੋਸਤਾਂ ਤੋਂ ਵੀ ਕਰਵਾਇਓ ਤੇ ਯਾਰਾਂ ਦੋਸਤਾਂ ਨੂੰ ਕਿਹੋ ਵੀਰੇ ਪੂਰੀਆਂ ਵੀਡੀਓ ਦੇਖਿਆ ਕਰਨ ਬਾਈ ਯਾਰ ਪੂਰੀਆਂ ਵੀਡੀਓ ਦੇਖਿਆ ਕਰੋ ਵੀਰੇ ਤਾਂ ਕਰਕੇ ਆਪਣਾ ਮੋਨੇਟਾਈਜੇਸ਼ਨ ਛੇਤੀ ਅਨੇਬਲ ਹੋਵੇ ਕਿਉਂਕਿ ਹੁਣ 1000 ਘੰਟੇ ਦਾ ਵਾਚ ਟਾਈਮ ਰਹਿ ਗਿਆ ਕਿਰਨ ਨਾ ਚੱਕ ਦੋ ਕੰਮ ਨੂੰ ਧੰਨਵਾਦ ਬਾਈ ਤੁਹਾਡਾ ਸਪੋਰਟ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।